पिछली बार जिदे लिए वोटां मंगियां इस बार उसके खिलाफ खड़े हो किवें लग रहा? पार्टी दोहां दीआं नीत नीतियां च फर्क है। ते मनप्रीत सिंह बादल दा दावा सी कि परिवार दे घट्टो घट्ट एक बेरोजगार व्यक्ति या नौजवान नूं रुजगार दिता जाउ तां कि उहदा चुल्हा बलदा रहे। मैं कांग्रेस पार्टी छड्डी आम आदमी पार्टी दीआं नीतियां तों प्रभावित हो के 6 साल तो प्रभावित नहीं हुए। यह भी एक चल रही है कि जब मेयर की कुर्सी नहीं मिली तो तुसी दूजी पार्टी बदली। लोगों की धारणा सी कि इस तो एक्सपीरियंस हैंड बंदा सीनियर बंदा कोई है नहीं, मेयर इन्हों बनाया जाऊगा जी। मेरे नाल वादा भी किया पर मैं गिला नहीं, नहीं बनाया। कि वादा किया तो जी मनप्रीत बादल ने, मैं चोन हुई मैं मेयर बनया नहीं बनया। मैनू मलाल एक गल है, मनप्रीत बादल के रिश्तेदार नाल ते कोना दे नाल जुगनू ठेकेदार है जसविंदर सिंह जुगनू जी, जी तो पिछले इलेक्शन दे विच 1 लाख बोतल शराब फड़ी गई सी। ये हुण जिहड़े हुण वाले कांग्रेस सत्ताहीन सत्ता माण रहे ने ते उह सारा दोष बेशक कैप्टन जुमेलान दे भी उहने सामने चुकी। एक बठिंडा दे विच अरविंद केजरीवाल दे प्रोग्राम च भी यह जिक्र किया गया, उन्होंने भी बोलिया भी सी बठिंडा जदों आए है योजो टैक्स ते। यह योजो टैक्स है कि इस दे बारे लोगों नूं पुछो, इहदा खुलासा उह कर सकदे आ। सिद्धू साहब बादल प्रभाव कदे अड नहीं होया, आपदे हितां वास्ते किसे स्टेज ते भी इकट्ठे हो जांदे आ। युद्ध चोण करके मैं दोष ला रहा, बठिंडे के लोगों का लखां रुपए का नुकसान दुकानों के घर समान का होंगे जी। वह समस्या मनप्रीत सिंह बादल ने आपके मैनीफेस्टो लिख के दिती सी कि मैं इनू खत्म कर दूँ जी, वो नहीं हो सकी। मनप्रीत सिंह बादल झूठ बहुत बोलता है। सत श्री अकाल जी, तुसी देख रहे हो लोक वाई टी वी, मैं मनिंदर जी सिद्धू। बठिंडा शहरी विधानसभा हलका चर्चा दे विच है, पहला भी चर्चा दे विच रहिंदा क्योंकि बादलों का गढ़ मन्या जांदा। बठिंडा हलका चाहे लोक सभा होवे ते चाहे बठिंडा शहरी विधानसभा होवे, बादल परिवार जुड़दा। पार्टियां बेशक वक्खरियां होण क्योंकि बठिंडा लोक सभा दे विच हरसिमरत कौर बादल MP जितदे ने, ते बठिंडा शहरी दे विच मनप्रीत सिंह बादल जो कि कांग्रेस के उम्मीदवार ने वो जितते हैं, तो वित्त मंत्री बनते हैं। मनप्रीत सिंह बादल को लेकर पूरे पंजाब के मुलाजमान दे विच ते आम लोगों के एक चर्चा रही है कि मनप्रीत सिंह बादल दे कई जैसे कही कि सोशल मीडिया के उत्ते भी उन्होंने कई गल्लां बन जांदियां हैं कि खजाना खाली नूं लैके। तो इस बार मनप्रीत सिंह बादल की टक्कर उन्होंने पार्टी चों आए आम आदमी पार्टी शामिल हुए जगरूप सिंह गिल जो कि बठिंडा के मेयर के भी मुख दावेदार सन, उन्होंने नाल है जगरूप सिंह गिल जी साढ़े नाल ने। गलबात करते हैं कि यहोजा मुकाबला है, किमें दी टक्कर है, पिछली बार कंपेन की, इस बार मुकाबला। जगरूप सिंह सत श्री अकाल जी। सत श्री अकाल जी सिद्धू साहब जी, ऐन बहुत बहुत धन्यवाद। सर नूं पहला सवाल जी, पिछली बार जिहदे लई वोटां मंगियां इस बार उहदे खिलाफ खड़े हो, किवें लग रहा? मैं लोगों विचरन वाला बंदा है जी सर, कि पिछली बारी मंगियां उदों भी कुछ मुद्दों नूं लैके मंगियां, जे ऐतकी जा रहे हैं तो ऐतकी भी कुछ मुद्दों नूं लैके जा रहे हैं। पार्टी दोहां दीआं नीत नीतियां फर्क है। पिछले बार जिहड़ा मनप्रीत सिंह बादल सी जदों 2017 दी चोण लड़िया जी, ये पंजाब कांग्रेस की मैनीफेस्टो कमेटी का चेयरमैन सी जी। पंजाब दे विच नशे का चलन बहुत वध गया सी जी। पंजाब दा हर कॉन्शियस व्यक्ति या माँ प्यो इस गलों चिंता सी कि उन्हां दे बच्चे नशियां दे जाल च ना फस जाण। मनप्रीत सिंह बादल ने मैनीफेस्टो कमेटी दे चेयरमैन हुंदे हुए जी बड़े दावे ते वादे लोकां नूं लिख के दित्ते जी, आपदे वल्लों आपदी पार्टी वल्लों जी। कांग्रेस पार्टी ने सहु चक्की बठिंडे की धरती से आके
ਇਹ ਹੁਣ ਜਿਹੜੇ ਹੁਣ ਵਾਲੇ ਕਾਂਗਰਸ ਸਤਾਹੀਨ ਸਤਾ ਮਾਣ ਰਹੇ ਨੇ ਅਤੇ ਉਹ ਸਾਰਾ ਦੋਸ਼ ਬੇਸ਼ੱਕ ਕੈਪਟਨ ਜੁਮੇ ਲਾ ਦਿੰਦੇ ਵੀ ਉਹਨੇ ਸਹੁੰ ਚੱਕੀ ਜੀ ਸਹੁੰ ਕਾਂਗਰਸ ਪਾਰਟੀ ਵੱਲੋਂ ਚੱਕੀ ਗਈ ਸੀ ਕਿਉਂਕਿ ਜਿੱਤ ਸਾਰੀ ਕਾਂਗਰਸ ਪਾਰਟੀ ਦੀ ਹੋਣੀ ਸੀ ਨਾ ਇਕੱਲੇ ਮਹਾਰਾਜ ਸਾਹਿਬ ਦੀ ਜੀ ਇੱਥੇ ਆ ਕੇ ਕਾਂਗਰਸ ਪਾਰਟੀ ਵੱਲੋਂ ਸਹੁੰ ਚੱਕੀ ਗਈ ਕਿ ਜੇ ਸਤਾ ਪੰਜਾਬ ਦੇ ਲੋਕ ਉਹਨਾਂ ਨੂੰ ਦੇ ਦੇਣ ਜੀ ਚਾਰ ਹਫ਼ਤਿਆਂ 'ਚ ਉਹ ਨਸ਼ਾ ਖਤਮ ਕਰ ਦੇਣਗੇ ਜੀ ਔਰ ਦੂਜਾ ਇਹਨਾਂ ਨੇ ਕਿਹਾ ਬੇਰੁਜ਼ਗਾਰੀ ਬੜਾ ਵੱਡਾ ਮੁੱਦਾ ਸੀ ਪੰਜਾਬ 'ਚ ਜੀ ਇਹਨਾਂ ਨੇ ਕਿਹਾ ਵੀ ਜੇ ਪੰਜਾਬ ਦੇ ਲੋਕ ਕਾਂਗਰਸ ਵੱਲ ਉਲਾਰ ਹੋ ਜਾਣ ਜੀ ਕਾਂਗਰਸ ਸਰਕਾਰ ਬਣਾ ਲਏ ਜੀ ਅਤੇ ਮਨਪ੍ਰੀਤ ਸਿੰਘ ਬਾਦਲ ਦਾ ਦਾਅਵਾ ਸੀ ਕਿ ਪਰਿਵਾਰ ਦੇ ਘੱਟੋ ਘੱਟ ਇੱਕ ਬੇਰੁਜ਼ਗਾਰ ਵਿਅਕਤੀ ਜਾਂ ਨੌਜਵਾਨ ਨੂੰ ਰੁਜ਼ਗਾਰ ਦਿੱਤਾ ਜਾਊ ਤਾਂ ਕਿ ਉਹਦਾ ਚੁੱਲ੍ਹਾ ਬਲਦਾ ਰਹੇ ਜੀ ਲੋਕ ਇਹਨਾਂ ਦੋਹਾਂ ਗੱਲਾਂ ਤੋਂ ਬੇਹੱਦ ਪ੍ਰਭਾਵਿਤ ਹੋਏ ਕਿਉਂਕਿ ਮਾਂ ਪਿਓ ਇਸ ਕਰਕੇ ਉਲਾਰ ਹੋਏ ਵੀ ਉਹਨਾਂ ਦੇ ਬੱਚੇ ਨਸ਼ਿਆਂ ਤੋਂ ਬਚਣਗੇ ਜੀ ਜਵਾਨੀ ਬਚੂਗੀ ਨੌਜਵਾਨ ਇਸ ਕਰਕੇ ਪ੍ਰਭਾਵਿਤ ਹੋਏ ਕਿ ਘੱਟੋ ਘੱਟ ਪਰਿਵਾਰ 'ਚ ਇੱਕ ਜੀ ਨੂੰ ਤਾਂ ਰੋਟੀ ਰੋਜੀ ਖਾਣ ਵਾਸਤੇ ਮਿਲੂ ਉਦੋਂ ਇਹ ਜਿਹੜੇ ਸਾਡੇ ਮੁੱਦੇ ਜਾਂ ਮੈਨੀਫੈਸਟੋ ਸਾਨੂੰ ਦੇ ਕੇ ਤੋਰਿਆ ਕਾਂਗਰਸ ਨੇ ਜੀ ਅਸੀਂ ਲੋਕਾਂ 'ਚ ਗਏ ਲੋਕਾਂ ਨੂੰ ਪਸੰਦ ਆਇਆ ਲੋਕਾਂ ਨੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਤੀ ਜੀ ਹੁਣ ਜੇ ਮੈਂ ਇਹਨਾਂ ਦੇ ਤੁਸੀਂ ਕਿਹਾ ਵਿਰੁੱਧ ਲੜ ਰਹੇ ਹੋ ਮੈਂ ਕਾਂਗਰਸ ਪਾਰਟੀ ਛੱਡੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਜੀ ਆਮ ਆਦਮੀ ਪਾਰਟੀ ਨੇ ਕਦੇ ਪੰਜਾਬ 'ਚ ਰਾਜ ਕੀਤਾ ਨਹੀਂ ਜੀ ਦਿੱਲੀ 'ਚ ਭਾਵੇਂ ਉੱਥੇ ਪੂਰੀ ਸਟੇਟ ਨਹੀਂ ਲਾ ਐਂਡ ਆਰਡਰ ਕੇਂਦਰ ਕੋਲ ਹੈ 49 ਦਿਨ ਪਹਿਲੀ ਵਾਰ ਸਰਕਾਰ ਮਿਲੀ ਉੱਥੇ ਆਮ ਆਦਮੀ ਪਾਰਟੀ ਨੂੰ 28 MLA ਸੀ ਸਰਕਾਰ ਟੁੱਟ ਗਈ ਜੀ ਇੱਕ ਗੱਲ ਆਮ ਆਦਮੀ ਪਾਰਟੀ ਕਰਨ 'ਚ ਕਾਮਯਾਬ ਹੋ ਗਈ ਲੋਕਾਂ ਦਾ ਸਰਕਾਰ ਦੇ ਵਿੱਚ ਜਾਂ ਪਾਰਟੀ ਵਿਸ਼ਵਾਸ ਬਹਾਲ ਕਰਨ 'ਚ ਕਾਮਯਾਬ ਹੋ ਗਈ ਜੀ ਉਸ ਵਿਸ਼ਵਾਸ ਦੇ ਸਿਰ 'ਤੇ ਜਦੋਂ ਦੂਜੀ ਵਾਰੀ ਇਹ ਚੋਣ ਲੜੇ ਜੀ ਮੋਟੇ 3 ਵਾਅਦੇ ਮੈਂ ਗਿਣਦਾ ਜਿਹੜੇ ਹੋਰ ਬੜੇ ਕੰਮ ਸੀ ਜਿਹੜੇ ਉੱਥੇ ਕੀਤੇ ਹਾਂਜੀ ਇਹਨਾਂ ਨੇ ਕਿਹਾ ਵੀ ਜੇ ਸਰਕਾਰ ਆਮ ਆਦਮੀ ਪਾਰਟੀ ਦੀ ਦਿੱਲੀ 'ਚ ਬਣਦੀ ਹੈ ਤਾਂ 200 ਯੂਨਿਟ ਬਿਜਲੀ ਫ੍ਰੀ ਦੇਵਾਂਗੇ ਜੀ ਇਹਨਾਂ ਨੇ ਕਿਹਾ ਵੀ ਜੇ ਹੈਲਥ ਸਿਸਟਮ ਲੋਕਾਂ ਨੂੰ ਬੜਾ ਭਾਉਂਦਾ ਹੈ ਜੀ ਹਰ ਬੰਦਾ ਡਰਦਾ ਵੀ ਜੇ ਬਿਮਾਰੀ ਸ਼ਮਾਰੀ ਆ ਗਈ 2-3 ਲੱਖ ਦਾ ਖਰਚਾ ਖੜਾ ਹੋ ਜਾਂਦਾ ਜੀ ਜੀ ਦਿੱਲੀ ਦੀ ਸਰਕਾਰ ਨੇ ਕਿਹਾ ਕਿ ਜੇ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਤਾਂ ਜਿਹੜੀ ਲੋਕਾਂ ਦੀ ਸਿਹਤ ਦੀ ਜ਼ਿੰਮੇਵਾਰੀ ਰਾਜ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਊ ਜੀ ਅਤੇ ਦਿੱਲੀ ਦੇ ਵਿੱਚ ਉਹਨਾਂ ਨੇ ਇਲਾਜ ਜਿਹੜਾ ਫ੍ਰੀ ਅਤੇ ਵਧੀਆ ਹਸਪਤਾਲ ਬਣਾਤੇ ਜੀ ਐਜੂਕੇਸ਼ਨ ਸਿਸਟਮ ਜਿਹੜਾ ਸੀ ਉਸ ਦੇ ਵਿੱਚ ਇੰਪਰੂਵਮੈਂਟ ਕਰਨ ਵਾਸਤੇ ਉਹਨਾਂ ਨੇ ਉਪਰਾਲੇ ਕੀਤੇ ਜੀ ਲੋਕਾਂ ਦਾ ਸਰਕਾਰ 'ਚ ਵਿਸ਼ਵਾਸ ਵੱਧ ਗਿਆ ਜੀ ਔਰ ਸਰਕਾਰ 17 ਚੋਂ 67 ਸੀਟਾਂ ਉਦੋਂ ਲੈ ਕੇ ਬਣਾ ਗਏ ਉਹ ਜਦੋਂ ਮੋਦੀ ਜੀ ਕੇਂਦਰ ਦੇ ਵਿੱਚ ਪੂਰੀ ਚੜ੍ਹਤ 'ਚ ਆ ਕੇ ਸਰਕਾਰ ਬਣਾਈ ਸੀ ਕੋਈ ਸੋਚ ਵੀ ਨਹੀਂ ਸਕਦਾ ਸੀ ਕਿ ਪਾਰਲੀਮੈਂਟ BJP ਐਂ ਜਿੱਤੀ ਹੈ ਅਤੇ ਅਸੈਂਬਲੀ ਹੈ ਜਿਹੜੀ ਉੱਥੋਂ ਦੀ ਉਸ 67 ਸੀਟਾਂ ਆਮ ਆਦਮੀ ਪਾਰਟੀ ਜਿੱਤ ਜੀ ਇਸ ਕਰਕੇ ਜਿਹੜਾ ਇਹ ਵਿਸ਼ਵਾਸ ਲੋਕਾਂ 'ਚ ਪੈਦਾ ਕਰ ਗਈ ਆਮ ਆਦਮੀ ਪਾਰਟੀ ਇਹਨਾਂ ਗੱਲਾਂ ਨੇ ਹੁਣ ਮੈਨੂੰ ਪ੍ਰਭਾਵਿਤ ਕੀਤਾ ਜੀ ਉਹਨਾਂ ਗੱਲਾਂ ਨੂੰ ਲੈ ਕੇ ਜੇ ਪੰਜਾਬ ਨਾਲ ਹੁਣ ਉਹਨਾਂ ਨੇ ਵਾਅਦੇ ਕੀਤੇ ਹੈ ਵੀ ਪੰਜਾਬ ਦੇ ਵਿੱਚ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਅਸੀਂ 300 ਯੂਨਿਟ ਬਿਜਲੀ ਫ੍ਰੀ ਕਰਾਂਗੇ ਜੀ ਚਲੋ ਸਾਧਨ ਸੰਪੰਨ ਲੋਕਾਂ ਨੂੰ ਛੱਡੋ ਜਿਹੜੇ ਸਧਾਰਨ ਬੰਦੇ ਹੈ ਜਿਹਦੀ 25-30 ਹਜ਼ਾਰ ਮਹੀਨੇ ਦੀ ਆਮਦਨ ਹੈ 20% ਪੈਸਾ ਅੱਜ ਬਿਜਲੀ ਦੇ ਬਿੱਲਾਂ 'ਚ ਜਾ ਰਿਹਾ 9 ਰੁਪਏ 60 ਪੈਸੇ ਜੀ ਬਿਜਲੀ ਲੋਕਾਂ ਨੇ ਬਾਲੀ ਹੈ ਪੰਜਾਬ ਦੀ ਅਤੇ ਦੂਜਾ ਉਹਨਾਂ ਨੇ ਕਿਹਾ ਵੀ ਜਿਹੜਾ ਹੈਲਥ ਸਿਸਟਮ ਸਰਕਾਰ ਦੀ ਜ਼ਿੰਮੇਵਾਰੀ ਹੋ ਜੀ ਦਿੱਲੀ ਦੇ ਪੈਟਰਨ 'ਤੇ ਉਹ ਕਹਿੰਦੇ ਐਜੂਕੇਸ਼ਨ ਸਿਸਟਮ ਵੀ ਸੁਧਾਰਾਂਗੇ ਜੀ ਸਭ ਤੋਂ ਜਿਹੜੀ ਇੱਕ ਗੱਲ ਉਹਨਾਂ ਨੇ ਕੀਤੀ ਕਿ ਕਿਸੇ ਇੱਕ ਵਰਗ ਵਾਸਤੇ ਕੁਛ ਨਾ ਕੁਛ ਤਾਂ ਰਿਆਇਤਾਂ ਦਿੱਤੀਆਂ ਜਿਵੇਂ ਵਿਦੇਸ਼ਾਂ ਦੇ ਵਿੱਚ ਬਜ਼ੁਰਗਾਂ ਨੂੰ ਸੋਸ਼ਲ ਸਿਕਿਉਰਿਟੀ ਜਾਂ ਮਾਣ ਭੱਤਾ ਕਰੋ 1000 ਜਾਂ 1500 ਡਾਲਰ ਸਰਕਾਰਾਂ ਦਿੰਦੀਆਂ ਜੀ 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 ਇੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਨੇ ਕਿਹਾ ਕਿ 1000 ਰੁਪਇਆ 18 ਸਾਲ ਤੋਂ ਉੱਪਰ ਹਰ ਮਹਿਲਾ ਦੇ ਖਾਤੇ 'ਚ ਅਸੀਂ ਜਮ੍ਹਾਂ ਕਰਾਵਾਂਗੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਜੀ ਇਹ ਨੀਤੀਆਂ ਠੀਕ ਸੀ ਇਮਾਨਦਾਰ ਬੰਦੇ ਨੇ ਭਗਵੰਤ ਮਾਨ ਸਾਡਾ ਪ੍ਰਧਾਨ ਨੇ ਔਰ ਹੁਣ ਮੁੱਖ ਮੰਤਰੀ ਦਾ ਚਿਹਰਾ ਵੀ ਹੈ ਜੀ ਉਹਨਾਂ ਗੱਲਾਂ ਨੂੰ ਲੈ ਕੇ ਮੈਂ ਹੁਣ ਲੋਕਾਂ ਦੇ ਵਿੱਚ ਜਾ ਰਿਹਾ ਲੋਕ ਇਹਨਾਂ ਗੱਲਾਂ ਦਾ ਅਸਰ ਕਬੂਲਦੇ ਆ ਉਹ ਦਿੱਲੀ ਦੇ ਵਿੱਚ
ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ 7.5 ਸਾਲ ਦੀਆਂ ਲਾਗੂ ਹੋਈਆਂ ਉਹਨਾਂ ਗੱਲਾਂ ਤੋਂ ਪ੍ਰਭਾਵਿਤ ਹੈ। ਇਸ ਕਰਕੇ ਮੈਨੂੰ ਹੁਣ ਵੀ ਕੋਈ ਦਿੱਕਤ ਨਹੀਂ, ਮੈਂ ਜਾ ਰਿਹਾ, ਮੈਂ ਪ੍ਰਚਾਰ ਕਰ ਰਿਹਾ ਪਾਰਟੀ ਪ੍ਰਚਾਰ ਕਰੇ। ਆਮ ਆਦਮੀ ਪਾਰਟੀ ਦੀ ਤੁਸੀਂ ਜਿਹੜੀ ਨੰਜਾ ਦਿੰਦੀ ਸਰਕਾਰ ਦੀ ਗੱਲ ਕਰਦੇ ਹੋ, 2014-15 ਦੇ ਵਿੱਚ ਉਹ ਰਹੀ ਹੈਗੀ ਜੀ, ਉਹ 2014-15 ਤੋਂ ਲੈ ਕੇ 2021 ਤੱਕ ਲਗਭਗ 6 ਸਾਲ ਦਾ, 6 ਸਾਲ ਤੋਂ ਪ੍ਰਭਾਵਿਤ ਨਹੀਂ ਹੋਏ। ਇਹ ਵੀ ਇੱਕ ਚੱਲ ਰਹੀ ਹੈ ਕਿ ਜਦ ਮੇਅਰ ਦੀ ਕੁਰਸੀ ਨਹੀਂ ਮਿਲੀ ਤਾਂ ਤੁਸੀਂ ਦੂਜੀ ਪਾਰਟੀ ਬਦਲੀ? ਨਹੀਂ, 6-5 ਸਾਲ ਤਾਂ ਆਮ ਆਦਮੀ ਪਾਰਟੀ ਨੇ ਉੱਥੇ ਦਿੱਲੀ 'ਚ ਲੋਕਾਂ ਨੂੰ ਪ੍ਰੈਕਟੀਕਲ ਕਰਕੇ ਦਿਖਾਇਆ, ਤਾਂ ਉਸ ਤੋਂ ਬਾਅਦ ਮੈਂ ਪ੍ਰਭਾਵਿਤ ਹੋਇਆ। 5 ਸਾਲ ਤਾਂ ਉਹਨਾਂ ਦਾ ਵਾਅਦਾ ਸੀ ਕਰਾਂਗੇ। ਠੀਕ ਹੈ ਜੀ। ਮੈਂ ਉਦੋਂ ਪਹਿਲਾਂ ਕਿਵੇਂ ਪ੍ਰਭਾਵਿਤ ਹੋ ਜਾਂਦਾ ਜਦੋਂ ਪ੍ਰੈਕਟੀਕਲ ਕੰਮ ਹੀ ਨਹੀਂ ਸ਼ੁਰੂ ਹੋਇਆ ਸੀ? ਜਿੱਥੋਂ ਤੱਕ ਮੇਅਰ ਦਾ ਸਵਾਲ ਹੈ ਜੀ, ਨੋ ਡਾਊਟ ਮੈਂ ਸੀਨੀਅਰ ਮੋਸਟ ਕੌਂਸਲਰ ਹੈ ਬਠਿੰਡਾ ਨਗਰ ਨਿਗਮ। 1979 ਤੋਂ ਮੈਂ ਲਗਾਤਾਰ ਕੌਂਸਲਰ ਚਲਾ ਰਿਹਾ, ਮੈਂ ਪ੍ਰਧਾਨ ਰਿਹਾ ਜੀ ਲਗਾਤਾਰ, ਕਿਉਂਕਿ ਕਾਂਗਰਸ ਦੀ ਕਦੇ ਇੱਥੇ ਕਮੇਟੀ ਨਹੀਂ ਬਣੀ ਜੀ। ਮੈਂ ਆਪੋਜੀਸ਼ਨ ਦਾ ਲੀਡਰ ਰਿਹਾ, ਚੇਅਰਮੈਨ ਰਿਹਾ ਇੰਪਰੂਵਮੈਂਟ ਟਰੱਸਟ ਦਾ ਜੀ, ਕਾਂਗਰਸ ਪਾਰਟੀ ਦੇ ਸਟੇਟ ਔਰਗੇਨਾਈਜ਼ਿੰਗ ਸੈਕਟਰੀ ਰਿਹਾ, ਮੈਂ ਵੱਡੇ ਵੱਡੇ ਅਹੁਦਿਆਂ 'ਤੇ ਰਿਹਾ। ਮੈਂ ਮੁੱਖ ਦਾਅਵੇਦਾਰ ਮੈਨੂੰ ਲੋਕ ਮੰਨਦੇ ਸੀ ਬਠਿੰਡੇ ਦੇ ਜੀ, ਮੈਂ ਸੀ ਜਾਂ ਨਹੀਂ, ਲੋਕਾਂ ਦੀ ਧਾਰਨਾ ਸੀ ਕਿ ਇਸ ਤੋਂ ਐਕਸਪੀਰੀਅੰਸ ਹੈਂਡ ਬੰਦਾ, ਸੀਨੀਅਰ ਬੰਦਾ ਕੋਈ ਹੈ ਨਹੀਂ, ਮੇਅਰ ਇਹਨੂੰ ਬਣਾਇਆ ਜਾਊਗਾ ਜੀ। ਮੇਰੇ ਨਾਲ ਵਾਅਦਾ ਵੀ ਕੀਤਾ ਸੀ, ਪਰ ਮੈਨੂੰ ਗਿਲਾ ਨਹੀਂ ਬਣਾਇਆ। ਕਿੰਨਾ ਨੇ ਵਾਅਦਾ ਕੀਤਾ ਤੁਹਾਡੇ ਨਾਲ? ਜਿਹੜੀ ਮਨਪ੍ਰੀਤ ਬਾਦਲ, ਮੈਂ ਤਾਂ ਚੋਣ ਨਹੀਂ ਲੜਿਆ ਸੀ ਜੀ, ਉਸ ਦੀ ਵਿਸ਼ੇ 'ਚ ਨਹੀਂ ਪੈਂਦਾ, ਉਹ ਇੱਕ ਵੱਖਰਾ ਵਿਸ਼ਾ ਹੈ ਜੀ। ਜੋ ਚੋਣ ਹੋਈ, ਮੈਂ ਮੇਅਰ ਬਣਿਆ ਨਹੀਂ ਬਣਿਆ, ਮੈਨੂੰ ਮਲਾਲ ਇੱਕ ਗੱਲ ਹੈ ਜੀ, ਬਠਿੰਡੇ ਵਰਗੀ ਕਾਰਪੋਰੇਸ਼ਨ, ਬਿਲਕੁਲ ਇੱਕ ਰਾ ਹੈਂਡ ਮੈਂਬਰ, ਸਾਡੀ ਲੇਡੀ ਮੈਂਬਰ ਨੂੰ ਫੜਾ ਦਿੱਤੀ ਜਾਵੇ। ਜੇ ਲੇਡੀ ਰਿਜ਼ਰਵ ਮੇਅਰ ਹੁੰਦਾ ਕਿਸੇ ਨੂੰ ਵੀ ਬਣਾਉਣ ਦੇ, ਤਾਂ ਮੈਂ ਕੁਛ ਕਹਿ ਨਹੀਂ ਸੀ ਸਕਦਾ ਜੀ। ਰਿਜ਼ਰਵ ਲੇਡੀ ਨਾ ਹੋਣ ਦੇ ਬਾਵਜੂਦ ਉਹਨੂੰ ਬਣਾਇਆ ਗਿਆ, ਜਿਹਨੂੰ ਐਕਸਪੀਰੀਅੰਸ ਕੋਈ ਨਹੀਂ। ਅਤੇ ਜੇ ਮੈਨੂੰ ਨਹੀਂ ਬਣਾਉਣਾ ਸੀ, ਮੇਰੇ ਨਾਲ ਦੇ 4-5 ਬੰਦੇ 4-4 ਵਾਰੀ ਮੇਅਰ ਕੌਂਸਲਰ ਬਣੇ ਦਿੱਤੇ ਆ, ਸ਼ਾਮ ਲਾਲ ਜੈਨ ਸੀ, ਬਲਜਿੰਦਰ ਸਿੰਘ ਠੇਕੇਦਾਰ ਸੀ, ਪਵਨ ਮਾਨੀ ਸਭ ਤੋਂ ਪੁਰਾਣਾ ਕਾਂਗਰਸੀ ਸੀ ਜੀ, ਲਹਿਰੇ ਵਾਲੇ ਸੀ ਇੱਥੇ ਗੁਪਤੇ ਕੇ ਜੀ, ਸਭ ਤੋਂ ਪੁਰਾਣੇ ਉਹ 72 ਦੇ ਕਾਂਗਰਸੀ ਤੁਰੇ ਆਉਂਦੇ ਜੀ, ਉਹਨਾਂ 'ਚੋਂ ਕਿਸੇ ਨੂੰ ਬਣਾ ਲੈਂਦੇ। ਉਹਦੀ ਕੁਆਲੀਫਿਕੇਸ਼ਨ ਸਿਰਫ ਇਹ ਹੈ ਕਿ ਉਹਦਾ ਜਿਹੜਾ ਘਰ ਵਾਲਾ ਹੈ ਮਨਪ੍ਰੀਤ ਬਾਦਲ ਦੇ ਰਿਸ਼ਤੇਦਾਰ ਨਾਲ, ਅਤੇ ਉਹਨਾਂ ਦੇ ਨਾਲ ਜੁਗਨੂ ਠੇਕੇਦਾਰ ਹੈ ਜਸਵਿੰਦਰ ਸਿੰਘ ਜੁਗਨੂ ਜੀ, ਜੀ ਤੋਂ ਪਿਛਲੇ ਇਲੈਕਸ਼ਨ ਦੇ ਵਿੱਚ 1 ਲੱਖ ਬੋਤਲ ਸ਼ਰਾਬ ਫੜੀ ਗਈ ਸੀ, ਕੇਸ ਬਣਿਆ ਉਸ 'ਤੇ ਜੀ। ਇਹ ਉਹਨਾਂ ਦਾ ਰਿਸ਼ਤੇਦਾਰ ਹੈ, ਆਹ ਕੁਆਲੀਫਿਕੇਸ਼ਨ ਹੈ। ਮੈਂ ਕੁਆਲੀਫਿਕੇਸ਼ਨ ਨਾਲ ਸਹਿਮਤ ਨਹੀਂ ਹੋ ਸਕਿਆ। ਕੁਆਲੀਫਿਕੇਸ਼ਨ 'ਤੇ ਗੁੱਸਾ ਸੀ? ਸਹਿਮਤ ਹੀ ਨਹੀਂ ਮੈਂ, ਸਹਿਮਤ ਸੀ। ਇਹ ਕੀ ਕੁਆਲੀਫਿਕੇਸ਼ਨ ਆ ਸ਼ਰਾਬ ਦੇ ਠੇਕੇਦਾਰ ਨੇ ਰਿਸ਼ਤੇਦਾਰ? ਇੱਕ ਤੁਸੀਂ ਤਾਂ ਕਰੀਬੀ ਵੀ ਰਹੇ ਹੋ, ਉੱਧਰ ਪਾਰਟੀ 'ਚ ਵੀ ਰਹੇ ਹੋ, ਇੱਕ ਬਠਿੰਡਾ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਪ੍ਰੋਗਰਾਮ 'ਚ ਵੀ ਇਹ ਜ਼ਿਕਰ ਕੀਤਾ ਗਿਆ, ਉਹਨਾਂ ਨੇ ਵੀ ਬੋਲਿਆ ਵੀ ਸੀ ਬਠਿੰਡਾ ਜਦ ਆਏ ਹੈ, ਯੋਜੋ ਟੈਕਸ 'ਤੇ। ਇਹ ਯੋਜੋ ਟੈਕਸ ਹੈ ਕੀ, ਅਸਲ ਸੱਚਾਈ ਕੀ ਹੈ ਇਹਦੀ? ਦੇਖੋ, ਮੈਂ ਕਦੇ ਕਿਸੇ 'ਤੇ ਐਲੀਗੇਸ਼ਨ ਨਹੀਂ ਲਾਈ ਜ਼ਿੰਦਗੀ 'ਚ। ਬਿਹਤਰ ਇਹ ਰਹੂਗਾ ਕਿ ਤੁਸੀਂ ਬਠਿੰਡੇ ਸ਼ਹਿਰ 'ਚ ਵਿਚਰ ਕੇ ਪੱਤਰਕਾਰ ਹੋ ਜੀ, ਇਸ ਦੇ ਬਾਰੇ ਲੋਕਾਂ ਨੂੰ ਪੁੱਛੋ, ਇਹਦਾ ਖੁਲਾਸਾ ਉਹ ਕਰ ਸਕਦੇ ਤੁਹਾਨੂੰ ਲੋਕ ਦੱਸ ਸਮੱਸਿਆਵਾਂ, ਕਿਉਂਕਿ ਦੂਜੀ ਪਾਰਟੀ ਨੂੰ ਲੋਕ ਸਮੱਸਿਆਵਾਂ ਤਾਂ ਹੁਣ ਤੁਹਾਨੂੰ ਦੱਸਦੇ ਹੀ ਹੋਣਗੇ ਕਿ ਅਸੀਂ ਇੱਥੋਂ ਪਰੇਸ਼ਾਨ ਨਹੀਂ। ਮੈਂ ਅੱਜ ਚੋਣ ਲੜ ਰਿਹਾ, ਇਹ ਸਮਝਿਆ ਜਾਊਗਾ ਕਿ ਮੈਂ ਚੋਣ ਯੁੱਧ ਚੋਣ ਕਰਕੇ ਮੈਂ ਦੋਸ਼ ਲਾ ਰਿਹਾ। ਜੇ ਤੁਸੀਂ ਮੇਰੇ ਤੋਂ ਚੋਣ ਤੋਂ ਪਹਿਲਾਂ ਪੁੱਛਦੇ, ਮੈਂ ਤਾਂ ਦੱਸੂੰਗਾ। ਇਹਦਾ ਬਠਿੰਡੇ ਦੇ ਲੋਕ ਜਿਹੜੇ ਨਾ ਬਹੁਤ ਬਿਹਤਰ ਦੱਸਦੇ ਜੀ, ਪੂਰਾ ਖੁਲਾਸਾ ਕਰਦੇ ਵੀ ਕੀ ਕੁਛ ਹੋ ਰਿਹਾ। ਮਨਪ੍ਰੀਤ ਸਿੰਘ ਬਾਦਲ ਖੜ੍ਹੇ ਆ, ਇਹ ਵੀ ਚਰਚਾ ਚੱਲ ਪੈਂਦੀ ਹੈ। ਪਿਛਲੀ ਵਾਰੀ MP ਇਲੈਕਸ਼ਨ ਵਿੱਚ ਵੀ ਇਹ ਗੱਲ ਹੋਈ ਸੀ ਕਿ ਕਈ ਵਾਰ, ਮੈਂ ਨਹੀਂ ਕਹਿੰਦਾ ਪਰ ਕਈ ਵਾਰ ਲੋਕ ਇਹ ਗੱਲ ਕਰਦੇ ਆ ਕਿ ਸਮਝੌਤੇ ਹੋ ਜਾਂਦੇ ਆ। ਹੁਣ ਇੱਕ ਇਹ ਵੀ ਗੱਲ ਚੱਲ ਰਹੀ ਹੈ ਕਿ ਜਗਰੂਪ ਸਿੰਘ ਗਿੱਲ, ਚਰਚਾ ਹੈ ਕਿ ਜਗਰੂਪ ਸਿੰਘ ਗਿੱਲ ਅਤੇ ਮਨਪ੍ਰੀਤ ਸਿੰਘ ਬਾਦਲ ਦਾ ਮੁਕਾਬਲਾ, ਅਤੇ ਬਾਦਲ ਪਰਿਵਾਰ ਕਹਿੰਦੇ ਇਹ ਵੀ ਹੋ ਸਕਦਾ ਕਿ ਸਰੂਪ ਚੰਦ ਸਿੰਗਲਾ ਨੂੰ ਕਿਤੇ ਨਾ ਕਿਤੇ ਪਿੱਛੇ ਕਰਕੇ ਮਨਪ੍ਰੀਤ ਸਿੰਘ ਬਾਦਲ ਦੀ ਮਦਦ ਕਰਕੇ, ਇਹ ਵੀ ਹੋ ਸਕਦਾ ਹੈ ਕਿ ਗੱਲ? ਬਿਲਕੁਲ, ਸਿੱਧੂ ਸਾਹਿਬ ਬਾਦਲ ਪ੍ਰਭਾਵ ਕਦੇ ਅੱਡ ਨਹੀਂ ਹੋਇਆ ਜੀ, ਆਪਦੇ ਹਿੱਤਾਂ ਵਾਸਤੇ ਕਿਸੇ ਸਟੇਜ 'ਤੇ ਵੀ ਇਕੱਠੇ ਹੋ ਜਾਂਦੇ ਆ ਜੀ। ਕੋਈ ਇਸ ਦਾ ਸਰਟੀਫਿਕੇਟ ਜਾਰੀ ਨਹੀਂ ਕਰ ਸਕਦਾ ਕਦੋਂ ਇਕੱਠੇ ਆ ਕਦੋਂ ਨਹੀਂ ਜੀ ਜੀ ਜੀ। ਸੰਕੇਤ ਹੁੰਦੇ ਆ, ਜਿਵੇਂ ਬਿਮਾਰੀ ਤੁਹਾਡੇ ਸਰੀਰ 'ਚੋਂ ਦਿਸਦੀ ਨਹੀਂ, ਸਿੰਪਟਮਸ ਨੇ ਜੀ। ਪਾਰਲੀਮੈਂਟ ਚੋਣ ਹੋਈ, ਅਸੈਂਬਲੀ ਚੋਣ ਮਨਪ੍ਰੀਤ ਸਿੰਘ ਬਾਦਲ 19,000 'ਤੇ ਜਿੱਤਿਆ, ਪਾਰਲੀਮੈਂਟ ਚੋਣ ਹੋਈ ਅਸੀਂ ਬਠਿੰਡਾ ਸੈਗਮੈਂਟ 4,000 'ਤੇ 3,400 'ਤੇ ਹਾਰ ਗਏ ਜੀ। ਅਸੈਂਬਲੀ ਚੋਣ, ਪਾਰਲੀਮੈਂਟ ਚੋਣ ਹੋਣ ਤੋਂ ਤੁਰੰਤ
डेढ़ महीना बाद साढ़े इतने एक मैंबर की मौत हो गई, राम हलवाई कहिंदे सी उहनूं जी, एक वार्ड वेला हो गया जी। वह चोण हुई कल्ली कारपोरेशन की जी, एक वार्ड की, उत्थे कांग्रेस 2700 वोट से जित गई एक वार्ड चो जी। कोई संकेत लोग तो कहते हैं जे कि धुआं निकलता तो लोग समझते अग लगी है, अग लगी है। तुसी बठिंडा ले की सोचा, बठिंडा जे पंजाब दे खास शहरां दी गल करना होए पहले पांच छे शहरां दे विच बठिंडा आ जांदा है। बठिंडा दी डिवेलपमेंट दे लई, क्योंकि बठिंडा दे विच बेशक बठिंडा नूं दिखाया जा रहा होवे कि बहुत विकास कीता बठिंडा ने, पर एरिया इह जिहा मीह आउंदा है तां बठिंडा भर जांदा, डुब जांदा, आई जी तक दीआं कोठियां डुब जांदियां। की प्लैन है दिमाग दे विच कि बठिंडा नूं जिहड़ा असल तरक्की दे राह ते लिजाण लई जे जगरूप सिंह गिल नूं लोक माण बख्शदे आ तां उह की प्लैन है? इहदे दो पहलू है जी। पहली गल तो यह है कि मैं इंडिपेंडेंट कैंडीडेट नहीं, जिहड़ा मैं आपदा मैनीफेस्टो इत्थे दस सकां जी। मैं किसी पार्टी का उम्मीदवार हाँ जी। उस पार्टी ने रोड मैप सारे पंजाब वास्ते, सारे वर्गों वास्ते, भावें विद्यार्थी है, किसान है, इंप्लाई है, छोटा व्यापारी है, इंडस्ट्रियलिस्ट है, सारे वास्ते तैयार करना है, सारे शहरों के पिंड वास्ते करना है, तो बठिंडा भी उहदे विचों एक है। पहली गल तो यह है कि जेड़ा रोड मैप मेरी पार्टी तैयार करूँ जी, बतौर MLA हर MLA की ड्यूटी होंगी है कि आपके मैनीफेस्टो को लागू कराने वास्ते लगातार पार्टी से दबाव बनावे जी। जे वह लागू नहीं करते उस पर आपका विरोध भी दर्ज करे, कोई डेमोक्रेसी करना चाहिए। ये एक पहलू तो मैं यकीन करना ये मैं करूँगा जी जी जी। दूजिया जड़िया तुसी गल की है डिवेलपमेंट की, हुण इत्थे मनप्रीत सिंह बादल 2017 जो चोण लड़े जी, डिवेलपमेंट की डेफिनेशन एक वक्री उन्हें दसी है, जो मेरे दिमाग बस गई जिहड़ी गल ने बठिंडे के लोगों को प्रभावित किया। ये कहिंदा सी वी आ सड़कां बन जाणियां, नालियां बन जाणियां, कोई LED लाइटां ला देणियां, ये कोई डिवेलपमेंट नहीं होंदी जी। ये कहिंदा सी डिवेलपमेंट होंदी है जे किसी परिवार नूं रुजगार मिले, वो आमदन च वाधा होवे, आमदन मार्केट खर्च होवे, पंजाब की आर्थिक हालत भी सुधरे तो परिवारों की आर्थिक भी सुधरे, सरकार का असल काम कहिंदा ये है जी। जे हुण आपां कहीए भी डिवेलपमेंट हुण गलियां ते नालियां एक वे बनाती, इहदी तां डेफिनेशन जी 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 मैं मनदा ही नहीं। जिथों तुसीं गल कीती पाणी दी, बठिंडे दे विच पाणी इक बहुत वड्डी समस्या है जी, बारिशां दा पाणी, बारिशां दा पाणी। ये पिछले लगातार सालों तो हर साल बठिंडे के लोगों का लखां रुपए का नुकसान दुकानों के घर समान का होंगे जी। वो समस्या मनप्रीत सिंह बादल ने आपके मैनीफेस्टो लिख के दी थी कि मैं इनू खत्म कर दूँ जी, वो नहीं हो सकी। जे तुसी अज मैनू पुछो, मैं हाइपोथेटिकली कह दो क्योंकि प्रैक्टिकल तो मेरे सामने कुछ है नहीं जी, चाहिए यह है कि पिछले 3-4-5 साल की मैपिंग करवानी चाहिए है भी किन्ने क्यूसिक पानी बठिंडे के किहड़े एरिया खड़ता है जी, उस दे विच लोएस्ट पॉइंट किहड़ा है, शहर तो बाहर कितने 20 किले 30 किले 25 किले जमीन लेनी चाहिए है जिहदे लोएस्ट टैंक पट्टे जाने चाहिए बठिंडे के उस लोएस्ट पॉइंट तो जिहड़े डूंघे हो जी। रेन हारवेस्टिंग सिस्टम के नाल ग्रैविटी फ्लो पैदा करने की कोशिश की जानी चाहिए है, जिन्ना चिर किसी शहर च ग्रैविटी फ्लो नहीं जी तो तुम सकिंग नाल पानी चकोगे, साढ़े इतने सकिंग सिस्टम है, तो जो परमात्मा ने बारिश पानी है जी, हूँ ये थोड़ो पुछ के पानी हो तेरा पंप 200 क्यूसिक चकता है, वह पता नहीं 1000 क्यूसिक छड़ दे, सही है पानी इकट्ठा होगा होगा जी। उस पर मैं जरूर विचार करूँगा, पर मैं नॉन टैक्नीकल बंदा है, इस पर इंजीनियर तो मत्था पुजी करवानी चाहिए है, मैं करवाऊँगा। नहीं तुसी जिवें गल की ना भी पार्टी का पार्टी दे बनाउणा मैनीफेस्टो बनाउणा हर एक शहर दे लिए, हर एक अरविंद केजरीवाल की किताब सी स्वराज जी, स्वराज दे विच ओह लिखदे है कि कहिंदे है कि हेठां जमीन ते पिंड दे मुद्दे की आ ओह उपर बैठिआं नूं नहीं पता हुंदे, ओह पिंड दे लोक दसण कि इत्थे साडे इन्ने पैसे नाल आह चीज़ बदली जाएगी, क्योंकि बठिंडा दे मुद्दे अलग है, लुधियाणे दे मुद्दे अलग है,
ਜੇ ਅਸੀਂ ਜਲੰਧਰ ਦੇ ਮੁੱਦੇ, ਹਰ ਇੱਕ ਸ਼ਹਿਰ ਦਾ ਮੁੱਦੇ ਅਲੱਗ ਹੈ ਅਤੇ ਹਰ ਇੱਕ ਸ਼ਹਿਰ ਦੇ ਵਿੱਚ ਰਹਿਣ ਵਾਲੇ ਲੋਕ ਵੱਖਰੇ ਤਰੀਕੇ ਦੇ ਆ ਅਤੇ ਉਹਨਾਂ ਦੀਆਂ ਸਮੱਸਿਆਵਾਂ ਵੱਖਰੀਆਂ, ਉਹਦੇ ਲਈ ਕੁਛ ਇਹ ਵੀ ਤਾਂ ਹੋਊਗਾ ਨਾ ਸੋਚਿਆ ਵੀ ਆਪਣੇ ਲਈ ਚਲੋ ਇੱਕ ਪਾਣੀ ਦਾ ਹੋ ਗਿਆ ਵੀ ਹੋਰ ਵੀ ਬਠਿੰਡੇ ਨੂੰ ਜਿਹੜਾ ਤਰੱਕੀ ਦੇ ਰਾਹ 'ਤੇ, ਜਿਵੇਂ ਤੁਸੀਂ ਗਲੀਆਂ ਨਾਲੀਆਂ ਨੂੰ ਤਰੱਕੀ ਨਹੀਂ ਮੰਨਦੇ ਵੀ ਇੱਥੇ ਇੰਡਸਟਰੀ ਲੈ ਕੇ ਆਉਣੀ, ਜਿਵੇਂ ਹੁਣ ਮਨਪ੍ਰੀਤ ਸਿੰਘ ਬਾਦਲ ਥਰਮਲ ਪਲਾਂਟ ਕੋਲੋਂ ਕਹਿੰਦੇ ਮੈਂ ਲੰਘਦਾ ਅਤੇ ਚਿਮਣੀਆਂ ਦੇ ਵਿੱਚ ਧੂੰਆਂ ਨਹੀਂ ਨਿਕਲਦਾ ਅਤੇ ਮੇਰਾ ਰੋਣਾ ਰੋਣਾ ਕਿਹਾ ਉਹਨੇ ਉਹਨਾਂ ਨੇ ਕਿਹਾ ਤੁਹਾਨੂੰ ਵੀ ਲੱਗਦਾ ਕਿ ਬਠਿੰਡੇ ਦੇ ਵਿੱਚ ਇੰਡਸਟਰੀ ਦੀ ਲੋੜ ਹੈ ਕਿ ਜਿਹੜਾ ਕਾਰੋਬਾਰ, ਕਿਉਂਕਿ ਹਰ ਇੱਕ ਨੂੰ ਨੌਕਰੀ 100% ਨਹੀਂ 200% ਸਰਕਾਰੀ ਨੌਕਰੀ ਦਿੱਤੀ ਜਾ ਸਕਦੀ ਨਹੀਂ ਸਭ ਨੂੰ ਜੀ, ਜਿੰਨਾ ਚਿਰ ਕਿਸੇ ਸਟੇਟ ਦੇ ਵਿੱਚ ਉਦਯੋਗ ਨਹੀਂ ਆਉਂਦਾ ਉੱਥੇ ਰੁਜ਼ਗਾਰ ਨਹੀਂ ਪੈਦਾ ਹੁੰਦਾ ਜੀ। ਸਾਡੀ ਸਟੇਟ ਐਗਰੀਕਲਚਰ ਸਟੇਟ ਹੈ, 80% ਅਸੀਂ ਖੇਤੀਬਾੜੀ 'ਤੇ ਨਿਰਭਰ ਹੈ ਜੀ, ਖੇਤੀਬਾੜੀ ਰੁਜ਼ਗਾਰ ਪੈਦਾ ਨਹੀਂ ਕਰਦੀ। ਇੰਡਸਟਰੀ ਅਤੇ ਲਾਅ ਐਂਡ ਆਰਡਰ ਦਾ ਬੜਾ ਸਿੱਧਾ ਸੰਬੰਧ ਹੈ ਜੀ, ਸਰਕਾਰ ਦੀ ਗੁੱਡ ਗਵਰਨੈਂਸ ਦਾ, ਲਾਅ ਐਂਡ ਆਰਡਰ ਦਾ। ਜੇ ਸੂਬੇ 'ਚ ਗੁੱਡ ਗਵਰਨੈਂਸ ਅਤੇ ਲਾਅ ਐਂਡ ਆਰਡਰ ਖਰਾਬ ਹੋਊਗਾ ਜੀ, ਕੋਈ ਵੀ ਇੰਡਸਟਰੀਲਿਸਟ, ਇਨਵੈਸਟਰ, ਪੂੰਜੀਪਤੀ ਆਪਦੀ ਜਾਨ ਅਤੇ ਪੈਸੇ ਨੂੰ ਰਿਸਕ 'ਤੇ ਲਾ ਕੇ ਇੰਡਸਟਰੀ ਨਹੀਂ ਲਾਉਂਦਾ ਜੀ। ਮੈਂ ਮਿਸਾਲ ਦੇ ਦਿੰਦਾ, ਟਰਾਈਡੈਂਟ ਗਰੁੱਪ ਹੈ ਬਠਿੰਡੇ ਦੇ ਰਹਿਣ ਵਾਲੇ ਰਜਿੰਦਰ ਗੁਪਤਾ ਜੀ, ਬਰਨਾਲੇ ਪ੍ਰੋਜੈਕਟ ਲਾਇਆ ਉਹਨਾਂ ਨੇ, 86 ਦਾ ਲੱਗਿਆ ਹੋਇਆ, 10,000 ਬੰਦਾ ਕੰਮ ਕਰਦਾ ਜੀ। ਇੱਕ ਪ੍ਰੋਜੈਕਟ ਧੌਲੇ ਹੁਣ ਲਾਉਣਾ ਚਾਹੁੰਦੇ ਸੀ ਹੋਰ, ਸਰਕਾਰ ਦੀ ਗੁੱਡ ਗਵਰਨੈਂਸ ਨਹੀਂ ਸੀ, ਜੋ ਉਹ ਚਾਹੁੰਦੇ ਹੋਣੇ ਆ ਕੁਛ ਸ਼ਿਕਾਇਤਾਂ ਜਾਂ ਸੋਰਸ ਨਹੀਂ ਮਿਲੇ, ਪੰਜਾਬ ਦੀ ਕਾਨੂੰਨ ਦੀ ਵਿਵਸਥਾ ਠੀਕ ਨਹੀਂ ਸੀ। ਜਿਹੜਾ ਬੰਦਾ ਸੋਚਦਾ ਵੀ ਤੁਰੇ ਜਾਂਦੇ ਮਾਂ ਭੈਣ ਦੀਆਂ ਵਾਲੀਆਂ ਪੱਟੀਆਂ ਹੋਈਆਂ, ਚੇਨੀ ਕੋਲੀ ਪਰਸ ਖੋਲਿਆ ਜੀ, ਮੋਬਾਈਲ ਖੋਲਿਆ, ਉਹ ਕਹਿੰਦਾ ਮੇਰੇ ਮੁੰਡੇ ਜਦੋਂ ਸੜਕ 'ਤੇ ਜਾਂਦੇ ਤਾਂ ਕੈਸ਼ ਖੋਲਿਆ, ਮੈਂ ਕੀ ਕਰੂੰ। ਉਹ ਇੰਡਸਟਰੀ ਜਿਹੜੀ ਇੱਥੇ ਲੱਗਣੀ ਸੀ, ਪੈਸਾ ਪੰਜਾਬ ਦਾ ਸੀ, ਉਹਨਾਂ ਨੇ ਕਮਾਇਆ, ਲਾਉਣਾ ਇੱਥੇ ਚਾਹੁੰਦੇ ਸੀ, ਪੰਜਾਬੀ ਪੁੱਤ ਸੀ, ਪੰਜਾਬ ਦੇ ਲੋਕਾਂ ਦਾ ਉੱਦਮੀ ਹੈ, ਮੈਂ ਉਹਨਾਂ ਨੂੰ ਕਹਿੰਦਾ ਉੱਦਮ ਕੀਤਾ ਹੋਇਆ। ਮੱਧ ਪ੍ਰਦੇਸ਼ ਦੇ ਲੋਕ ਨੌਕਰੀਆਂ ਲਈ ਜਾਂਦੇ ਆ, 10,000 ਉੱਥੇ ਮੱਧ ਪ੍ਰਦੇਸ਼ 'ਚ ਲੈ ਗਿਆ ਪ੍ਰੋਜੈਕਟ। ਇਹ ਗੁੱਡ ਗਵਰਨੈਂਸ ਦੀ ਘਾਟ ਹੈ, ਇੱਥੇ ਗੁੱਡ ਗਵਰਨੈਂਸ ਪੈਦਾ ਕਰੂ, ਜਿਹੜੀ ਤੁਸੀਂ ਗੱਲ ਕੀਤੀ ਆ ਥੱਲਿਓਂ ਬਣਾਉਣਾ ਚਾਹੀਦਾ। ਸਭ ਤੋਂ ਪਹਿਲਾਂ ਜਿਹੜੀ ਸਰਕਾਰ ਆਊ ਉਹਨੂੰ ਕਾਨੂੰਨ ਦੀ ਵਿਵਸਥਾ, ਨਸ਼ਿਆਂ 'ਤੇ ਬੰਦੀ, ਔਰ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨਾ ਪਊਗਾ ਇਨਵੈਸਟਰ ਦੇ ਵਿੱਚ ਵੀ ਤੁਹਾਨੂੰ ਇੱਥੇ ਕੋਈ ਤਕਲੀਫ ਨਹੀਂ ਹੋਊ, ਤੁਹਾਡੀ ਜਾਨ ਅਤੇ ਮਾਲ ਸੇਫ, ਫਿਰ ਇੱਥੇ ਰੁਜ਼ਗਾਰ ਦੇ ਮੌਕੇ ਪੈਦਾ ਹੋ ਸਕਦੇ। ਮਨਪ੍ਰੀਤ ਸਿੰਘ ਬਾਦਲ ਵਿੱਤ ਮੰਤਰੀ ਰਹੇ ਆ, ਮੈਂ ਪਹਿਲਾਂ ਵੀ ਗੱਲ ਕੀਤੀ ਕਿ ਚਰਚਾ ਰਹੀ ਆ ਉਹਨਾਂ ਦੀ, ਜਦੋਂ ਵੀ ਕੋਈ ਗੱਲ ਚੱਲਦੀ ਸੀ ਖਜ਼ਾਨਾ ਖਾਲੀ, ਕਈ ਵਾਰ ਤਾਂ ਉਹਨਾਂ 'ਤੇ ਲੋਕ ਚੁਟਕਲੇ ਵੀ ਬਣਾ ਦਿੰਦੇ ਸੀਗੇ। ਤੁਸੀਂ ਵੀ ਸਾਥੀ ਵੀ ਰਹੇ ਹੋ, ਨਾਲ ਵੀ ਰਹੇ ਹੋ, ਕਿਵੇਂ ਲੱਗ ਰਿਹਾ ਹੁਣ ਲੋਕਾਂ ਦੇ ਵਿੱਚ ਜਾਂਦੇ ਹੋ? ਲੋਕ ਇਹ ਵੀ ਕਹਿੰਦੇ ਕਿ ਹੁਣ ਅਸੀਂ ਭਾਈ ਖਜ਼ਾਨੇ ਭਰੇ ਵਾਲੇ ਨੂੰ ਵੋਟਾਂ ਪਾਵਾਂਗੇ ਜਾਂ ਖਜ਼ਾਨੇ ਖਾਲੀ ਵਾਲੇ ਨੂੰ ਅਸੀਂ ਨਹੀਂ ਵੋਟ ਪਾਵਾਂਗੇ, ਕੀ ਲੱਗ ਰਿਹਾ ਲੋਕਾਂ ਦੇ ਵਿੱਚ ਹੁਣ? ਤੁਹਾਨੂੰ ਕਿਹੋ ਜਿਹਾ ਰਿਸਪੋਂਸ ਆ ਰਿਹਾ ਉਹਨਾਂ ਦੇ ਖਿਲਾਫ? ਬਿਲਕੁਲ ਲੋਕ ਇਸ ਗੱਲ ਨੂੰ ਮੰਨ ਚੁੱਕੇ ਕਿ ਮਨਪ੍ਰੀਤ ਸਿੰਘ ਬਾਦਲ ਝੂਠ ਬਹੁਤ ਬੋਲਦਾ। ਠੀਕ ਹੈ, ਉਹ ਜਿਹੜੀ ਗੱਲ ਕਹਿੰਦਾ, ਜੇ ਉਹਨੇ ਥਰਮਲ ਪਲਾਂਟ ਕਿਹਾ 3 ਮਹੀਨਿਆਂ 'ਚ ਆ ਕੇ ਚਾਲੂ ਕਰ ਦੂੰ, 3 ਮਹੀਨਿਆਂ 'ਚ ਢਾਤਾ। ਜੇ ਉਹਨੇ ਕਿਹਾ ਮੈਂ ਇੱਥੇ ਬੈਂਜ ਦਾ ਕਾਰਖਾਨਾ ਲਿਆਊਂ, ਇੱਥੇ ਹੀਰੋ ਹਾਂਡੇ ਦਾ ਲਿਆਊਂ, ਹੀਰੋ ਸਾਈਕਲ ਦਾ ਲਿਆਊਂ, ਇੱਥੇ ਉਹਦਾ ਜਹਾਜ਼ਾਂ ਦਾ ਲਿਆਊਂ, ਅਤੇ 5 ਸਾਲਾਂ 'ਚ ਇੱਕ ਉਹ ਜਿਵੇਂ ਜੁਆਕਾਂ ਨੂੰ ਟੋਇਆ ਚਾਹੀਦਾ ਬਠਿੰਡੇ ਦੇ ਲੋਕਾਂ ਨੂੰ, ਉਹ ਜਹਾਜ਼ ਲਿਆ ਕੇ ਖੜ੍ਹਾ ਕਰਤਾ ਉੱਥੇ ਕਨੱਈਆ ਚੌਂਕ 'ਚ, ਮਾਲ ਰੋਡ ਦੇ ਉੱਤੇ ਇੱਕ ਪੁਰਾਣਾ ਟੈਂਕ ਖੜ੍ਹਾ ਕਰਕੇ ਸੈਲਫੀ ਪੁਆਇੰਟ ਬਣਾਤਾ ਜੀ। ਸੈਲਫੀ ਪੁਆਇੰਟ ਦੀ ਲੋੜ ਉਹਨਾਂ ਸਾਧਨ ਸੰਪੰਨ ਲੋਕਾਂ ਨੂੰ ਹੋ ਸਕਦੀ ਹੈ, ਹੋ ਸਕਦਾ ਮਨਪ੍ਰੀਤ ਸਿੰਘ ਹੋਰਾਂ ਨੂੰ ਲੋੜ ਹੋਵੇ ਜੀ, ਜਿਹਦਾ ਢਿੱਡ ਭੁੱਖਾ ਹੈ, ਹੱਥ ਵਿਹਲੇ ਹੈ ਜੀ, ਸੈਲਫੀ ਨਾਲ ਪੇਟ ਨਹੀਂ ਭਰ ਸਕਦਾ ਜੀ, ਰੁਜ਼ਗਾਰ ਚਾਹੀਦਾ ਲੋਕਾਂ ਨੂੰ। ਇਸ ਕਰਕੇ ਲੋਕ ਜਿੱਥੋਂ ਤਾਈਂ ਤੁਸੀਂ ਕਿਹਾ ਵੀ ਇਸ 'ਤੇ ਖਜ਼ਾਨਾ ਖਾਲੀ ਦਾ ਦੋਸ਼ ਲੱਗਦੇ ਹੈ ਜੀ, ਇਹ ਤਾਂ ਜਿਹੜੇ ਮੁਲਾਜ਼ਮਾਂ ਦਾ PF ਹੁੰਦਾ ਸੀ ਜੀ, ਹਰ ਮੁਲਾਜ਼ਮ ਦਾ ਰਾਈਟ ਹੈ, ਮੈਂ ਆਪਦਾ ਪੈਸਾ ਸੇਵ ਕੀਤਾ ਜੀ। ਇੱਥੇ ਮੈਨੂੰ ਇਹ ਪਤਾ ਵੀ ਇੱਕ ਇੱਥੇ ਮੁਲਾਜ਼ਮ ਦੀ ਲੜਕੀ ਦੀ ਸ਼ਾਦੀ ਸੀ ਜੀ, ਉਹ ਮੇਰੇ ਕੋਲ ਆਇਆ ਕਹਿੰਦਾ ਜੀ 25 ਲੱਖ ਰੁਪਈਆ ਮੈਂ ਅਪਲਾਈ ਕੀਤਾ ਅਤੇ ਮੇਰੀ ਵਿਆਹ ਹੈ ਲੜਕੀ ਦਾ, ਅਤੇ ਮੈਨੂੰ ਬੜਾ ਇਹ ਪਤਾ ਨਹੀਂ ਸੀ, ਮੈਂ ਕਿਹਾ ਯਾਰ ਤੇਰਾ ਪੈਸਾ ਅਤੇ ਉਹ ਕੀ ਲੈ ਲਾ ਤੂੰ ਜਾ ਕੇ, ਅਤੇ ਅਪਲਾਈ ਕਰ ਤੈਨੂੰ ਮਿਲ ਜੂ ਜੀ। ਕਹਿੰਦਾ ਨਹੀਂ ਜੀ, ਇਹ ਖਜ਼ਾਨਾ ਮੰਤਰੀ ਦੇ ਕਹੇ ਬਿਨਾਂ ਮਿਲਦਾ ਨਹੀਂ। ਮੈਂ ਹੈਰਾਨ ਵੀ ਹੋਇਆ, ਮੈਂ ਕਿਹਾ ਨਹੀਂ ਇਹ ਨਹੀਂ ਯਾਰ ਹੋ ਸਕਦਾ ਜੀ। ਚਲੋ ਉਹ ਮੈਂ ਕਹਿੰਦਾ ਕੋਈ ਨਹੀਂ, ਕਹਿ ਦੂੰ ਸੱਚੀ ਗੱਲ ਹੈ, ਮੈਂ ਕਿਹਾ ਨਾ ਵੀ ਰੂਟੀਨ 'ਚ ਹੀ ਹੋਣਾ ਯਾਰ, ਇਹ ਪੈਸੇ ਇਹਦੇ ਕਿਵੇਂ ਰੋਕ ਦੂੰ। 10 ਦਿਨ ਬਾਅਦ ਮੇਰੇ ਕੋਲ ਆ ਗਿਆ ਉਹ, ਮੈਨੂੰ ਕਹਿੰਦਾ ਜੀ ਮੇਰਾ ਤਾਂ ਕੰਮ ਨਹੀਂ ਹੋਇਆ, ਉੱਥੇ ਕੋਈ PP ਸਿੰਘ ਹੈ, ਉਹਨੂੰ ਕਹਿੰਦੇ ਆ ਇਹ ਲਿਖ ਕੇ ਪਹਿਲਾਂ ਨੋਟ ਭੇਜਦੇ ਆ ਤਾਂ ਜਾਰੀ ਹੁੰਦੇ ਆ ਪੈਸੇ। ਅੱਛਾ ਜੀ। ਮੈਂ ਗੱਲ ਕੀਤੀ, ਮੈਂ ਅਖੀਰ ਨੂੰ ਕਿਹਾ ਜੀ ਅਗਲੇ ਦੇ ਪੈਸੇ ਹੈ, ਉਹਦੀ ਕੁੜੀ ਦਾ ਵਿਆਹ ਹੈ। ਮੈਨੂੰ ਕਹਿੰਦਾ ਬਾਈ ਜੀ ਖਜ਼ਾਨੇ 'ਚ ਪੈਸੇ ਹੈ ਨਹੀਂ। ਮੈਂ ਕਿਹਾ ਜੀ ਤਾਂ ਇਹਦੇ ਹੈ, ਸਰਕਾਰ ਦੇ ਨਾਂ ਹੋਣਗੇ, ਇਹ ਤਾਂ ਇਹਦਾ PF ਹੈ ਜੀ, ਤਾਂ ਕਿਤੇ ਜਾ ਕੇ ਉਹਦੇ ਪੈਸੇ ਡਰਾ ਕੀਤੇ। ਇਹ
कलम घट चलती है ये पैसे किसी नूं देने वास्ते जी। ये खजाना जिवें हुण खाली दी गल है मगरों पिछों आके हुण की होया करजिआं ते वी कहता वी माफ कर दे ओ बिल वी सस्ते हो गए ते काफ़ी कुछ जिहड़े ऐलान लगातार चरणजीत सिंह चन्नी जदों बणे आ ते कैप्टन अमरिंदर सिंह ने एक निजी चैनल दी इंटरव्यू च कहा कहिंदे मनप्रीत सिंह बादल ने मैथों पैसे लुकोई रखे चन्नी नूं जाके देते कि इह की लगदा फिर खजाना खाली है जां की चक्कर है जी। देखो जी ये तो फाइनेंस डिपार्टमेंट जानता हो हाँ जी पर गल इन्नी जरूर है जो खजाना भरिया हो हाँ जी तो पंजाब 3 लाख करजे दे 3 लाख करोड़ दे करजे हेठ है जी तो जिदे सिते करजा सब तो पहला तो करजा वापस करता है जी वो तो होया नहीं ये कोई इधरों उधरों होर कि चढ़ाता हो जिमें 31,000 करोड़ जाते जाते अकाली चढ़ा गए थी उस चक के हमने तक उन्हां कम्मां ते आ जिथों कुछ ड्रा हुंदा होए जी। हुण जे तुसीं पानी दा निकास करदे हो जिहड़ियां हर साल सड़कां बनाई जांदे लोड़ ही नहीं सड़क दा 10 साल नहीं हिलदी इह ते मीह तों पहलां बणाउंदे आ ते मीह तों पिछों पट्टी जांदे आ मीह तों पिछों पट्टी जांदे की लग रिहा जे आम आदमी पार्टी की सरकार आउंदी है खजाना तुसीं कहिंदे हो जे खजाना खाली होवे तां पंजाब दे सिर तों खजाना भरन दा तरीका की लियाओगे। देखो फल खजाना भरन दे तरीके पंजाब दे विच वड्डे ਜਾਂ ਤਾਂ ਜਿਹੜਾ ਐਗਰੀਕਲਚਰ ਸੈਕਟਰ ਹੈ ਇੱਥੇ ਐਗਰੋ ਇੰਡਸਟਰੀ ਨੂੰ ਪ੍ਰਫੁੱਲਿਤ ਕਰਨਾ ਜੀ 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 ਦੂਜੀ ਇੰਡਸਟਰੀ ਲਿਆਉਣੀ ਪੂਜੀ ਤੋਂ ਟੈਕਸ ਆਵੇ ਸਰਕਾਰ ਨੂੰ ਜੀ ਜੇ ਇੱਥੇ ਇੰਡਸਟਰੀ ਲੱਗੂ ਜਿਹੜੇ ਕਾਮੇ ਹੋਣਗੇ ਉਹ ਮੰਡੀ 'ਚ ਪੈਸਾ ਖਰਚ ਕਰਨਗੇ ਸਰਕਾਰ ਦੀ ਆਮਦਨ 'ਚ ਵਾਧਾ ਹੋਊ ਜੀ ਜੀ ਮੇਜਰ ਇਨਕਮ ਸਰਕਾਰਾਂ ਦੀ ਜਾਂ ਐਕਸਾਈਜ਼ ਹੈ ਪੰਜਾਬ ਦੇ ਵਿੱਚ ਅਤੇ ਜਾਂ ਮਾਈਨਿੰਗ ਹੈ ਜੀ ਦੋਨਾਂ ਦਾ ਇਹ ਹਾਲ ਹੈ ਵੀ ਪੰਜਾਬ 'ਚ 4 ਸ਼ਰਾਬ ਦੀਆਂ ਫੈਕਟਰੀਆਂ ਫੜੀਆਂ ਗਈਆਂ ਰਾਜਪੁਰੇ ਫੜੀ ਗਈ ਅੰਮ੍ਰਿਤਸਰ ਤਰਨ ਤਾਰਨ ਅਤੇ 34 ਸਰਦਾਰ ਮਨਪ੍ਰੀਤ ਸਿੰਘ ਬਾਦਲ ਦੇ ਕੋਠੀ ਦੇ ਜਮ੍ਹਾਂ ਸਾਹਮਣੇ ਫੜੀ ਗਈ ਜੀ ਅਤੇ ਮਨਪ੍ਰੀਤ ਸਿੰਘ ਬਾਦਲ ਤਾਂ ਲੋਕਾਂ ਨੂੰ ਇਹ ਕਹਿੰਦਾ ਸੀ ਮੈਂ ਰਾਤ ਨੂੰ ਵੀ ਕੱਖ ਖੁੱਲ੍ਹੀ ਰੱਖਿਆ ਕਰੂੰ ਵੀ ਖਜ਼ਾਨਾ ਨਾ ਚੋਰੀ ਹੋ ਜੇ ਅਤੇ ਦਿੱਲੀ ਖਜ਼ਾਨਾ ਕਿਵੇਂ ਭਰ ਗਿਆ ਕੇਜਰੀਵਾਲ ਕੋਲ ਮੀਂਹ ਤਾਂ ਨਹੀਂ ਪਿਆ ਉੱਥੇ ਦੁਕਾਨਾਂ ਸ਼ਰਾਬ ਦੀਆਂ ਉੱਥੇ ਹਜ਼ਾਰਾਂ ਬੱਚਿਆਂ ਨੂੰ ਰੁਜ਼ਗਾਰ ਵੀ ਮਿਲਿਆ ਕੰਮ ਕਰਦੇ ਉੱਥੇ ਅਤੇ ਜਿਹੜਾ ਪੈਸੇ ਦੀ ਬੱਟਤ ਹੈ ਦਿੱਲੀ ਸਰਕਾਰ ਦੇ ਖਜ਼ਾਨੇ 'ਚ ਜਾਂਦੀ ਹੈ ਇੱਥੇ ਜਿਹੜੀਆਂ ਪ੍ਰਾਈਵੇਟ ਫੈਕਟਰੀਆਂ ਸ਼ਰਾਬ ਨਿਕਲਦੀ ਸੀ ਉਹਦੀ ਬੱਟਤ ਕਿਸੇ ਹੋਰ ਦੀਆਂ ਜੇਬਾਂ ਚਲੀ ਜਾਂਦੀ ਸੀ ਅਤੇ ਖਜ਼ਾਨਾ ਖਾਲੀ ਹੋਣਾ ਸਭ ਤੋਂ ਪਹਿਲਾਂ ਉਹਨਾਂ ਨੂੰ ਪਲੱਗ ਕੀਤਾ ਜੋ ਟੂਟੀਆਂ ਕੱਸੀਆਂ ਜਾਣਗੀਆਂ ਉਹਨਾਂ ਦੀਆਂ ਆਹ ਪਾਲਸੀਆਂ ਜਿਹੜੀਆਂ ਮੈਂ ਨਹੀਂ ਬਦਲਣੀਆਂ ਮੇਰੀ ਪਾਰਟੀ ਬਦਲੂਗੀ ਅਸੀਂ ਸੁਝਾਅ ਦੇਵਾਂਗੇ ਵੀ ਇੱਥੇ ਵੀ ਜਿਵੇਂ ਉੱਥੇ ਦੁਕਾਨਾਂ ਨੇ ਦੁਕਾਨਾਂ ਦਿਓ ਨਾਲੇ ਤਾਂ 8-10 ਹਜ਼ਾਰ ਬੱਚਾ ਇੱਥੇ ਰੁਜ਼ਗਾਰ ਕਰੂ ਅਤੇ ਨਾਲੇ ਸਾਰਾ ਪੈਸਾ ਖਜ਼ਾਨੇ 'ਚ ਜਾਊ ਅਤੇ ਇੱਥੇ ਤਾਂ ਐਕਸਾਈਜ਼ ਦਾ ਪੈਸੇ ਇੰਨਾ ਵਧ ਸਕਦਾ ਕਿ ਖਜ਼ਾਨਾ ਭਰਜੂ ਮਾਈਨਿੰਗ ਦਾ ਇਹੀ ਹਾਲ ਹੈ 5-6 ਰੁਪਏ ਰੇਤ ਕਹਿੰਦੇ ਸੀ 20 ਰੁਪਏ ਮਿਲਦਾ ਜੀ ਪਲੱਗ ਕਰਨ ਵਾਲੀ ਹੈ ਕਰਪਸ਼ਨ 'ਤੇ ਜੇ ਦਿੱਲੀ ਇਹਨਾਂ ਨੇ ਪੁਲ ਬਣਾਇਆ 300 ਕਰੋੜ ਦਾ ਸੀਮੇਂਟ ਸੀ 200 'ਚ ਬਣਾ ਤਾ ਅਤੇ ਇੱਥੇ ਕਿਉਂ ਨਹੀਂ ਹੋ ਸਕਦਾ ਇੱਥੇ ਸਾਡੇ ਜਿਹੜੀ ਆਪਣੀ ਕਾਰਪੋਰੇਸ਼ਨ ਨੇ 2014 'ਚ ਜੀ ਇੱਥੇ ਤ੍ਰਿਵੇਣੀ ਕੰਪਨੀ ਨੂੰ ਕੰਟਰੈਕਟ ਦੇ ਤਾ ਸੀਵਰੇਜ ਦੀ ਮੇਨਟੈਨੈਂਸ ਦਾ ਜੀ ਹਾਲਾਂਕਿ ਸੀਵਰੇਜ ਬੋਰਡ ਐਕਸਪਰਟ ਬੋਡੀ ਹੈ ਕਾਰਪੋਰੇਸ਼ਨ ਚਲਾ ਸਕਦੀ ਸੀ 114% 'ਤੇ ਦਿੱਤਾ 2018 ਦੇ ਵਿੱਚ ਅਸੀਂ ਰੌਲਾ ਪਾਇਆ ਮੈਂ ਸਭ ਤੋਂ ਪਹਿਲਾ ਬੰਦਾ ਸੀ ਜਿਹਦਾ ਰੌਲਾ ਪਈ ਜਾਂਦਾ ਸੀ ਕਿਉਂ ਲਟਾਈ ਜਾਂਦੇ ਹੋ ਕਾਰਪੋਰੇਸ਼ਨ ਆਪ ਕੰਮ ਕਰੇ 2018 ਦੇ ਵਿੱਚ ਜਦੋਂ ਨਵਜੋਤ ਸਿੰਘ ਸਿੱਧੂ ਸੀਗਾ ਜੀ ਬੇਡਰਾ ਕਰਨ ਦੇ ਆਰਡਰ ਹੋ ਗਏ ਚਿੱਠੀ ਆਈ ਪਈ ਹੈ ਜੀ ਅਤੇ ਇਹਨਾਂ ਨੇ ਵਾਪਸ ਹੀ ਨਹੀਂ ਲਿਆ ਬਠਿੰਡਾ ਕਾਰਪੋਰੇਸ਼ਨ 'ਚੋਂ ਕਿਉਂਕਿ ਜਿਹੜਾ ਉਹਦਾ ਮਾਲਕ ਹੈ ਹਾਲਾਂਕਿ ਉਸ ਕੰਪਨੀ ਨੂੰ ਕੋਈ ਤਜਰਬਾ ਨਹੀਂ ਸੀਵਰੇਜ ਦਾ ਕੰਮ ਨਹੀਂ ਕੀਤਾ ਉਹਨੇ ਜੀ ਉਹਦੀ ਕੁਆਲੀਫਿਕੇਸ਼ਨ ਇਹ ਸੀ ਉਹ ਡੂਨ ਸਕੂਲ 'ਚ ਪੜ੍ਹਿਆ ਹੋਇਆ ਇਹਨਾਂ ਦੇ ਨਾਲ ਬਸ ਲਿਆਈ ਪਗਾਈ ਹੈ ਆਮ ਆਦਮੀ ਪਾਰਟੀ ਦੇ ਜਿਵੇਂ ਹੁਣ ਤੁਸੀਂ ਗੱਲਾਂ ਕਰ ਰਹੇ ਹੋ ਤੁਸੀਂ ਸ਼ਰਾਬ ਦੀ ਗੱਲ ਕੀਤੀ ਐਕਸਾਈਜ਼ ਪਾਲਿਸੀ ਦੀ ਗੱਲ ਕੀਤੀ ਦਿੱਲੀ ਦੇ ਵਿੱਚ ਇੱਕ ਅਸੀਂ ਪਿਛਲੇ ਦਿਨ ਹੀ ਜਾ ਕੇ ਆਏ ਹਾਂ ਚਰਚਾ ਉੱਥੇ ਲੋਕ ਅੱਕੇ ਵੇ ਆ ਕੇਜਰੀਵਾਲ ਦੀ ਜਿਹੜੀ ਪਾਲਿਸੀ ਤੋਂ ਉਹ ਕਹਿੰਦੇ ਇੱਥੇ ਵੀ ਮਲਹੋਤਰਿਆਂ ਨੂੰ ਸੰਭਾਤੀ ਦਿੱਲੀ ਦੇ ਵਿੱਚ ਪਹਿਲਾਂ ਸਰਕਾਰੀ ਜਿਹੜੀਆਂ ਹੁੰਦੀਆਂ ਸੀ ਦੁਕਾਨਾਂ ਹੁੰਦੀਆਂ ਸੀ ਹੁਣ ਉੱਥੇ ਵੀ ਮਲਹੋਤਰਾ ਗਰੁੱਪ ਪਹੁੰਚ ਚੁੱਕਿਆ ਪੌਂਟੀ ਚੱਡਾ ਗਰੁੱਪ ਪਹੁੰਚ ਚੁੱਕਿਆ ਉੱਥੇ ਵੀ ਉਹ ਪਹੁੰਚ ਚੁੱਕਿਆ ਫਿਰ ਪੰਜਾਬ ਦੇ ਵਿੱਚ ਕਿਵੇਂ ਫਿਰ ਹਟਾਓਗੇ ਦਿੱਲੀ 'ਚ ਤਾਂ ਹੋ ਚੁੱਕਿਆ ਜੇ ਇਹ ਗੱਲ ਦੀ ਚਰਚਾ ਹੁੰਦੀ ਜਾਂ ਇਹ ਗੱਲ ਸਹੀ ਹੁੰਦੀ ਜੀ ਦਿੱਲੀ ਦੇ ਵਿੱਚ 3ਵੀਂ ਵਾਰ ਕੇਜਰੀਵਾਲ ਦੀ ਸਰਕਾਰ ਦਾ ਆ ਜਾਣਾ ਠੀਕ ਹੈ ਜੀ ਮੈਨੂੰ ਲੱਗਦਾ ਵੀ ਦਿੱਲੀ ਦੇ ਲੋਕ ਸਾਡੇ ਨਾਲੋਂ ਵੱਧ ਚੇਤਨ ਹੈ ਠੀਕ ਹੈ ਉਹ ਆ ਨਹੀਂ ਸੀ ਸਕਦੀ ਜੇ ਉਹਦੀਆਂ ਕੋਈ ਪਾਲਸੀਆਂ ਠੀਕ ਹੈ ਤਾਂ ਹੀ ਮਨੁੱਖਤਾ ਇੱਕੋ ਹੀ ਹੈ ਤਾਂ ਹੀ ਉੱਥੇ ਸਰਕਾਰ 3ਵੀਂ ਵਾਰ ਆਈ ਹੈ ਠੀਕ ਹੈ
कोई अपने वोटरां नूं स्नेहा देना होवे, कोई कहना तुसीं आखिर दे विच कोई स्नेहा देना चाहो? मैं बठिंडे दे वोटरां नूं सब तो पहला तो इको बेनती करनी चाहुंदा कि जिहड़ा ਇਹ ਇਲੈਕਸ਼ਨ ਇਹਨੂੰ ਸਧਾਰਨ ਇਲੈਕਸ਼ਨ ਨਾ ਸਮਝਣ। ਇਹ ਇਲੈਕਸ਼ਨ ਪੰਜਾਬ ਦੀ ਰਾਜਨੀਤਿਕ ਸਥਿਤੀਆਂ ਨੂੰ ਅਤੇ ਨੀਤੀਆਂ ਨੂੰ ਬਦਲਣ ਦਾ ਇਲੈਕਸ਼ਨ ਹੈ। ਆਮ ਆਦਮੀ ਪਾਰਟੀ ਇੱਕ ਮੌਕਾ ਮੰਗਦੀ ਹੈ ਔਰ ਇੱਕ ਮੌਕੇ ਦੇ ਨਾਲ ਲੋਕਾਂ ਨੂੰ ਇਹ ਦਿਖਾਉਣਾ ਚਾਹੁੰਦੀ ਹੈ ਕਿ 70 ਸਾਲ ਰਾਜ ਕਰ ਰਹੀਆਂ ਪਾਰਟੀਆਂ ਅਤੇ ਸਾਡੀ ਪਾਰਟੀ ਦੀ ਨੀਤ ਔਰ ਨੀਤੀਆਂ 'ਚ ਕੀ ਫਰਕ ਹੈ। ਦੂਜਾ ਮੈਂ ਚਾਹੁੰਦਾ ਕਿ ਬਠਿੰਡੇ ਦੇ ਵੋਟਰਾਂ ਨੂੰ, ਸ਼ਹਿਰੀਆਂ ਨੂੰ, ਸਿਆਸੀ ਬੰਦੇ ਤੁਹਾਨੂੰ ਇੱਕ ਦੂਜੇ ਨਾਲ ਲੜਾਉਣ ਦੀ ਕੋਸ਼ਿਸ਼ ਕਰਦੇ ਆ ਔਰ ਆਪ ਪਾਸੇ ਬਹਿ ਕੇ ਤਮਾਸ਼ਾ ਦੇਖਦੇ ਆ। ਅਮਨ ਅਮਾਨ ਨਾਲ ਵੋਟਾਂ ਪਾਉਣ, ਭਾਈਚਾਰਾ ਕਾਇਮ ਰੱਖਣ ਅਤੇ ਆਪਦੀ ਸੋਚ ਮੁਤਾਬਕ ਵੋਟ ਪਾਉਣ। ਜੇ ਕੋਈ ਧਿਰ ਪੈਸੇ ਦਿੰਦੀ ਹੈ, ਆਮ ਆਦਮੀ ਪਾਰਟੀ ਤਾਂ ਉਹ ਪਾਰਟੀ ਹੈ ਜਿਹਦੇ ਕੋਲ ਨਾ ਕੋਈ ਫਾਈਨਾਂਸ ਹੈ ਜਾਂ ਮੇਰੇ ਵਰਗਾ ਬੰਦਾ ਜਿਹਦੇ ਕੋਲ ਪੈਸਾ ਕਦੇ ਕਿਸੇ ਨਜਾਇਜ਼ ਕੰਮ 'ਚੋਂ ਕਮਾਇਆ ਨਹੀਂ। ਉਹਨਾਂ ਲੋਕਾਂ ਨੂੰ, ਉਹਨਾਂ ਨੇ 70 ਸਾਲ ਪੰਜਾਬ ਲੁੱਟਿਆ, ਪੈਸਾ ਆਮ ਹੈ, ਐਤਕੀ ਲੋਕ ਉਹਨਾਂ ਨੂੰ ਲੁੱਟਣ ਵੀ ਹਰਾ ਦੇ ਨਾਲ, ਫਿਰ ਪੰਜਾਬ 'ਚੋਂ ਧਨ ਦੀ ਰਾਜਨੀਤੀ ਖਤਮ ਹੋਜੂ, ਲੋਕਾਂ ਦੀ ਰਾਜਨੀਤੀ ਸ਼ੁਰੂ ਹੋਜੂ। ਇੱਥੇ ਲੋਕਾਂ ਦੀ ਰਾਜਨੀਤੀ ਸ਼ੁਰੂ ਕਰਨੀ ਜ਼ਰੂਰੀ ਹੈ, ਜ਼ਰੂਰਤ ਪੈਸੇ ਦੀ ਰਾਜਨੀਤੀ ਖਤਮ ਕਰਨੀ ਜ਼ਰੂਰੀ ਹੈ। ਜੇ ਖਤਮ ਨਾ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇੱਥੋਂ ਕੋਈ ਧਨ ਅਤੇ ਬਲ ਵਾਲਿਆਂ ਨੂੰ ਰਾਜ ਕਰਨੋਂ ਰੋਕ ਨਹੀਂ ਸਕਦਾ। ਜਿਹੜਾ ਧਨ ਅਤੇ ਬਲ 'ਤੇ ਰਾਜ ਕਰਦਾ ਹੈ, ਫਿਰ ਉਹ ਰਾਜ ਪ੍ਰਬੰਧ ਵੀ ਆਪਦੀ ਮਰਜ਼ੀ ਨਾਲ ਦਿੰਦਾ। ਬਹੁਤ ਬਹੁਤ ਧੰਨਵਾਦ ਜੀ, ਸਮਾਂ ਦਿੱਤਾ। ਥੈਂਕ ਯੂ ਸਰ। ਤਾਂ ਗੱਲਬਾਤ ਕੀਤੀ ਜਗਰੂਪ ਸਿੰਘ ਗਿੱਲ ਸਾਡੇ ਨਾਲ ਸੀ, ਚਰਚਿਤ ਸੀਟ ਸੀ, ਗੱਲਬਾਤ ਕਰਨ ਦਾ ਇਹੀ ਵਿਸ਼ਾ ਸੀ ਕਿਉਂਕਿ ਮੁਕਾਬਲਾ ਇਹ ਮੰਨਿਆ ਜਾਂਦਾ ਹੈ ਕਿ ਇਸ ਵਕਤ ਖਜ਼ਾਨਾ ਮੰਤਰੀ ਅਤੇ ਜਗਰੂਪ ਸਿੰਘ ਗਿੱਲ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿੱਚ ਮੁੱਖ ਟੱਕਰ ਮੰਨੀ ਜਾ ਰਹੀ ਹੈ ਬਠਿੰਡਾ ਸੀਟ ਤੋਂ। ਪਰ ਜਿੱਤੇਗਾ ਕੌਣ, ਇਹ ਆਉਣ ਵਾਲਾ ਸਮਾਂ ਦੱਸੇਗਾ। ਸ਼੍ਰੋਮਣੀ ਅਕਾਲੀ ਦਲ ਬਾਜੀ ਮਾਰੇਗਾ, ਕਾਂਗਰਸ ਬਾਜੀ ਮਾਰੇਗੀ ਜਾਂ ਆਮ ਆਦਮੀ ਪਾਰਟੀ? ਸਾਥੀ ਰਹੇ ਨੇ ਮਨਪ੍ਰੀਤ ਸਿੰਘ ਬਾਦਲ ਦੀ, ਇੱਕ ਪਾਰਟੀ ਦੇ ਵਿੱਚ ਰਹੇ ਨੇ, ਪਰ ਉਹਨਾਂ ਨੇ ਇਹ ਕਿਹਾ ਕਿ ਮੈਂ ਪਾਰਟੀ ਦੇ ਵਿੱਚੋਂ ਬਾਹਰ ਇਸ ਲਈ ਗਿਆ ਕਿ ਮੈਨੂੰ ਜੋ ਪਾਰਟੀ ਦੇ ਚੱਲ ਰਿਹਾ ਸੀ ਸਹੀ ਨਹੀਂ ਲੱਗਿਆ, ਮਨਪ੍ਰੀਤ ਸਿੰਘ ਬਾਦਲ ਦਾ ਸਿਸਟਮ ਸਹੀ ਨਹੀਂ ਲੱਗਿਆ। ਅਤੇ ਮਨਪ੍ਰੀਤ ਸਿੰਘ ਬਾਦਲ ਬਾਰੇ ਉਹਨਾਂ ਨੇ ਕਈ ਗੱਲਾਂ ਵੀ ਕਹੀਆਂ ਕਿ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਮੁਲਾਜ਼ਮ ਦੁਖੀ ਹੈ, ਹਰ ਵਰਗ ਜਿਹੜੇ ਖਜ਼ਾਨੇ ਦੇ ਨਾਮ 'ਤੇ ਜਿਹੜਾ ਉਹ ਕਹਿ ਦਿੰਦੇ ਕਿ ਖਜ਼ਾਨਾ ਖਾਲੀ ਹੈ, ਉਹਦੇ ਨਾਮ ਤੋਂ ਹਰ ਕੋਈ ਦੁਖੀ ਹੈ। ਗੱਲਾਂ ਉਹਨਾਂ ਨੇ ਬਹੁਤ ਕੀਤੀਆਂ ਸੀ ਪਰ ਹੁਣ ਗੱਲਾਂ ਸੱਚ ਸਾਬਤ ਨਹੀਂ ਹੋਈਆਂ, ਅਤੇ ਬਠਿੰਡੇ ਦੇ ਲੋਕ ਉਹਨਾਂ ਨੂੰ ਇਹ ਸਭ ਕੁਝ ਦੱਸ ਦੇਣਗੇ ਵੋਟਾਂ ਵਾਲੇ ਦੇ ਨਾਲ ਹੀ। ਇੱਕ ਹੋਰ ਗੱਲ ਵੀ ਦੱਸ ਦਈਏ ਕਿ ਉਹਨਾਂ ਨੇ ਕਿਸੇ ਵੀ ਤਰੀਕੇ ਦਾ ਕੋਈ ਅਜਿਹਾ ਇਲਜ਼ਾਮ, ਉਹ ਕਹਿੰਦੇ ਮੈਂ ਇਸ ਮੌਕੇ ਨਹੀਂ ਲਗਾਵਾਂਗਾ, ਕਿਉਂਕਿ ਜੇ ਮੈਂ ਅੱਜ ਮੌਕੇ 'ਤੇ ਇਲਜ਼ਾਮ ਲਗਾਵਾਂਗਾ ਜਿਵੇਂ ਰਿਸ਼ਤੇਦਾਰਾਂ 'ਤੇ ਇਲਜ਼ਾਮ ਲੱਗਦੇ ਆ ਤਾਂ ਇਹ ਲੱਗੇਗਾ ਕਿ ਇੱਕ ਬਦਲਾਖੋਰੀ ਜਾਂ ਇਲੈਕਸ਼ਨਾਂ ਦੇ ਮੌਕੇ 'ਤੇ ਆ ਕੇ ਜਿਹੜੇ ਆ ਦੋਸ਼ ਲਗਾਏ ਜਾ ਰਿਹਾ। ਅਤੇ ਇੱਕ ਚੰਗੀ ਗੱਲ ਵੀ ਅਸੀਂ ਇਹਨੂੰ ਮੰਨ ਸਕਦੇ ਹਾਂ ਕਿ ਜਿਹੜਾ ਜਿਹੜੇ ਦੋਸ਼ ਜਿਵੇਂ ਆਮ ਜਦੋਂ ਇਲੈਕਸ਼ਨ ਹੁੰਦਾ ਤਾਂ ਪਾਰਟੀਆਂ ਇੱਕ ਦੂਜੇ 'ਤੇ, ਉਮੀਦਵਾਰ ਇੱਕ ਦੂਜੇ 'ਤੇ ਹਰ ਤਰ੍ਹਾਂ ਦਾ ਚਿੱਕੜ ਸੁੱਟਦੇ ਆ, ਤਾਂ ਜਗਰੂਪ ਸਿੰਘ ਗਿੱਲ ਜੋ ਬਾਰੇ ਜੋ ਕਿਹਾ ਜਾਂਦਾ ਕਿ ਇੱਕ ਸ਼ਰੀਫ ਸਿਆਸਤਦਾਨ ਆ ਤਾਂ ਉਹ ਚੀਜ਼ ਇਹਨਾਂ ਨੇ ਕਹੀ ਵੀ ਹੈ। ਕੈਮਰਾ ਪਰਸਨ ਹਿਮਤਾਜ ਢਿੱਲਾ ਦੇ ਨਾਲ ਮਨਿੰਦਰਜੀਤ ਸਿੱਧੂ, ਲੋਕ ਵਾਈ ਟੀਵੀ।